ਹੋਸਟ ਸੁਭਾਸ਼। ਦੋਸਤੋ ਅੱਜ ਆਪਾਂ ਇੱਕ ਡੇ ਟ੍ਰਿਪ ਕਰਨਾ ਹੈ। ਬਲੈਕਪੂਲ ਸਿਟੀ ਦਾ ਕਰਾਂਗੇ। ਤੇ ਬੀਚ ਏਰੀਆ ਹੈ, ਬਹੁਤ ਹੀ ਖੂਬਸੂਰਤ ਸਿਟੀ ਹੈ। ਸੋ ਵੀਡੀਓ ਨੂੰ ਅੰਤ ਤੱਕ ਦੇਖਣਾ। ਔਰ ਜਿਨ੍ਹਾਂ ਨੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ, ਪਲੀਜ਼ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ। ਸੋ ਮੈਂ ਜਲਦੀ ਤੋਂ ਰੈਡੀ ਹੁੰਦਾ ਅਤੇ ਵੀਡੀਓ ਦੀ ਕੰਟੀਨਿਊ ਦੁਬਾਰਾ ਕਾਰ ਵਿੱਚ ਬੈਠ ਕੇ ਕਰਦਾ। ਹੈਲੋ ਦੋਸਤੋ, ਜਸਟ ਰਸਤੇ 'ਚ ਰੁਕਿਆ ਸੀਗਾ। ਸਰਵਿਸ ਹੁੰਦੀ ਆ ਮੋਟਰਵੇ 'ਤੇ ਜੋ ਜਾਂਦੇ ਹਨ ਨਾ, ਫਿਰ ਸਟਾਪ ਕਰ ਲਿਫਟ ਸਰਵਿਸ ਹੈ। ਕੁਛ ਆਪਣਾ ਖਾਣ ਪੀਣ ਨੂੰ ਲੈ ਸਕਦੇ, ਕਾਫੀ ਕੁਛ ਵੀ ਲੈਣਾ ਹੈਗਾ ਤੁਸੀਂ ਦੇ ਸਕਦੇ। ਮੇਰੇ ਮਗਰਲੇ ਪਾਸੇ ਜਿੱਦਾਂ ਹੈ ਸਰਵਿਸ, ਹੋਰ ਕਿਤੇ ਨਹੀਂ ਰੋਕਿਆ ਜਾ ਸਕਦਾ। ਇੱਥੇ ਤੁਹਾਨੂੰ ਸਭ ਕੁਝ ਖਾਣ ਨੂੰ ਪੀਣ ਨੂੰ ਮਿਲ ਜਾਂਦਾ ਹੈ। ਸੋ ਮੈਂ ਅੰਦਰ ਜਾਂਦਾ। ਜੇ ਤੁਸੀਂ ਦੇਖ ਸਕਦੇ ਹੋ, ਸਾਨੂੰ ਸਾਰਾ ਕੁਝ ਮਿਲ ਜਾਏਗਾ ਖਾਣ ਲਈ। ਫੂਡ ਮਿਲ ਸਕਦਾ, KFC ਹੈ, ਬਰਗਰ ਕਿੰਗ ਹੈ, ਆਫਿਲੈਸਿੰਗ ਸ਼ਾਪ ਹੈਗਾ, ਮਾਰਕਸ ਸਪੈਂਸਰ। So do you have a coffee cappuccino? Cappuccino? Yes, please. Small. We only do the one size. Okay. Okay. Yeah, please. 3.49. Okay. Please. Thank you. Paying cash or card? Yeah, card, please. Okay, just click off now if you don't want to put the donation. Thank you. Any sugar? Just please. Normal. Here's your receipt. Okay. Thank you very much. So, coffee ਸਾਡੀ ਰੈਡੀ ਹੋ ਰਹੀ ਹੈ। Thank you very much. Thank you, darling. Have a nice day. Same to you. Thank you. ਹਾਂ ਦੋਸਤੋ, ਮੈਂ ਦੁਬਾਰਾ ਘਰ 'ਚ ਬਹਿ ਗਿਆ ਅਤੇ ਕਾਫੀ ਮੈਂ ਆਪਣੀ ਫਿਨਿਸ਼ ਕਰ ਲਈ ਹੈ ਅਤੇ ਰੈਡੀ ਹੈ ਨੈਕਸਟ ਜਾਣ ਲਈ। ਕੋਈ 2 ਘੰਟੇ ਦਾ ਹੋਰ ਲੱਗਣਗੇ ਇੱਥੇ ਸਾਨੂੰ ਪਹੁੰਚਣ ਲਈ। ਅਤੇ ਵੀਡੀਓ ਇੱਥੇ ਮੈਂ ਸਟਾਪ ਕਰਦਾ ਅਤੇ ਉੱਥੇ ਦੁਬਾਰਾ ਜਾ ਕੇ ਪਹੁੰਚ ਕੇ ਫਿਰ ਦੁਬਾਰਾ ਸਟਾਰਟ ਕਰਦਾ। ਦੇਖਿਆ ਨਾ ਇੱਕ ਮਿੰਟ ਪਿੱਛੇ ਆ ਜਾ ਰਾਣੀ ਥੋੜੀ ਮੇਰੀ ਬਣਾਈ ਸਿੱਧਾ Guys go on the beach for half an hour while I get the tea ready. Is that 2 games? Just separate legs. Use the step, make yourself taller.
When I lose, you get a face job, isn't it? चलो गो फॉर इट आइए अंदर आके लेनी पानी या इतने भी काउंटर ओके कैन दिस आइसक्रीम प्लीज जस्ट वन जे थैंक यू ਮੰਮਾ ਤੇ ਲੈਣੀ ਉਹਨੇ ਵੀ ਲੈ ਦੇ कैन ਇਹਨੇ डिपी ਤੇ ਲੈਣੀ ਆ ਆ ਦੋਨਾਂ ਨੂੰ ਲੈ ਦੇ ਗੁਰਮਨ ओके कैन नंबर 2 या कैन नंबर 2 या प्लीज The flake. जस्ट क्लिक ला ला coffee, ice cream coffee. I love coffee. थैंक यू सर £7, please. ਆ ਲੈ ਦੇ ਆ ਫੜ ਲੈ ਡਿੱਗ ਜਾਣੀ ਹੈ ਥੈਂਕ ਯੂ ਆਰੋ ਸਾਰੀ ਖੇ ਕਰ ਬਿਨਾਂ ਸਤਿ ਸ੍ਰੀ ਅਕਾਲ ਦੋਸਤੋ ਮੈਂ ਤੁਹਾਡਾ ਹੋਸਟ ਸੁਭਾਸ਼ ਉਮੀਦ ਆ ਤੁਹਾਨੂੰ ਇਹ ਬਹੁਤ ਚੰਗੀ ਵੀਡੀਓ ਲੱਗੀ ਹੋਵੇਗੀ ਅਗਰ ਚੰਗੀ ਲੱਗੀ ਹੈ ਤਾਂ ਲਾਈਕ ਕਰਨਾ ਸਬਸਕ੍ਰਾਈਬ ਕਰਨਾ ਤੇ ਸ਼ੇਅਰ ਕਰਨਾ ਦੋਸਤੋ ਬਹੁਤ ਸਾਰੇ ਕਮੈਂਟ ਆ ਰਹੇ ਸੀਗੇ ਜਿਹਦਾ ਲਾਸਟ ਵੀਡੀਓ ਮੈਂ ਅਪਲੋਡ ਕੀਤੀ ਆ ਤੇ ਉਹਦਾ ਕਾਫੀ ਪਿਆਰ ਮਿਲਿਆ ਹੈਗਾ ਤੇ ਕਾਫੀ ਕਮੈਂਟ ਕਰ ਰਹੇ ਸੀਗੇ ਕਈ ਕਿ ਲੰਡਨ ਦਾ ਜਿਹੜਾ ਹੈਗਾ ਟੂਰ ਕੀਤਾ ਜਾਵੇ ਲੰਡਨ ਨੂੰ ਕਵਰ ਕੀਤਾ ਜਾਵੇ ਸੋ ਮੇਰਾ ਪ੍ਰੋਮਿਸ ਆ ਹੁਣ ਜਿੱਦਾਂ ਇੱਥੇ ਵਿੰਟਰ ਚੱਲ ਰਿਹਾ ਆ ਕਾਫੀ ਠੰਡ ਹੈਗਾ ਜਦੋਂ ਸਮਰ ਟਾਈਮ ਆਉਂਦਾ ਹੈਗਾ ਤਾਂ ਮੇਰਾ ਪ੍ਰੋਮਿਸ ਹੈ ਲੰਡਨ ਨੂੰ ਵਿਜ਼ਿਟ ਕੀਤਾ ਜਾਏਗਾ ਐਕਸਪਲੋਰ ਕੀਤਾ ਜਾਏਗਾ ਆਪਣਾ ਖਿਆਲ ਰੱਖਿਓ ਧੰਨਵਾਦ ਥੈਂਕ ਯੂ